सत श्री अकाल सारे ही दर्शकों का स्वागत है। मैं हाँ गगनदीप सिंह, लैके हाजिर हाँ पंजाब दीआं खास अपडेट्स। पंजाब के सारे दिन दे विच की कुछ वापरिया उस सारी दे उत्ते चर्चा करांगे। अज पंजाब विधानसभा के विशेष इजलास का तीजा ते आखिरी दिन सी, इस दिन दे विच की कुछ वापरिया उस दे उत्ते भी चर्चा करांगे। ते इस दे नाल ही पंजाब विधानसभा दे विच अज भगवंत मान भी पहुंचे ने, उन्हां दा की कुछ कहना उस ते भी चर्चा करांगे। सुखपाल खहरा अज कैप्टन दे हक दे विच दिखे ने, उह ते भी चर्चा करांगे। सिमर बैंस ने भी प्रोटेस्ट किया विधानसभा के बाहर, उसते भी विचार चर्चा करांगे। तो इस दे नाल ही होर कई वड्डे अपडेट ने, उन्हां सारे अपडेट्स के उत्ते भी सांझ पावांगे। सब तो पहला सुरेंद्र डल्ला हुणां दा स्वागत करते हैं। स्वागत है डल्ला जी। बहुत बहुत धन्यवाद गगन जी, सारे का ही बहुत बहुत स्वागत है जी। डल्ला जी, किस तरह वेख रहे हो सब तो पहला तो अज के कल जिहड़ा मते पास हुए ने, उन्हां मतियां नूं लैके अज विधानसभा के बाहर दो तीन धिरां ने प्रोटेस्ट भी किया है, उन्हां नूं लैके किदां वेख रहे हो कि दोहरा मापदंड क्यों कल इकट्ठे राजपाल साहब नूं मंग पत्र दे रहे सी, जिहड़े मतियां दी कापी फड़ा रहे सी, ते अज ओह ही विरोध दे विच ने। असल च मैं ये कहूँगा कि विरोधी पार्टियां लगातार मंग कर रही सी भी कैप्टन अमरिंदर सैशन बुलाउण, सैशन बुलाउण, सैशन बुलाउण जी। कैप्टन अमरिंदर ने सैशन बुला लिया। देखो, सरकार कांग्रेस की है जी, सैशन सत्ताधारी धिर बुलाउंदी है। हालांकि स्पीकर बुलाउंदे ने सैशन, कई बार मंत्रीमंडल भी कह दिंदा भी सैशन बुलाया जाए जी। हुण जदों मता ही कैप्टन अमरिंदर सिंह ने पेश किए, जदों नवें बिलों की मते या उन्होंने सोध के मते ही कैप्टन अमरिंदर सिंह ने पेश किए और बतौर मुख्यमंत्री पेश किए, तो निश्चित तौर के उत्ते विरोधी पार्टियां हुण यह लगता है भी कैप्टन अमरिंदर तो प्रसिद्धि खट गया। हालांकि ये जिहड़े सोध मते ने ये चंगे ने, पर इन्हां दा तुरंत कोई फायदा पंजाब नूं नहीं होना। ये सिर्फ असी एक कानूनी लड़ाई लिए अपना आधार बनाया, ना तो गवर्नर साहब ने दस्तखत करने ने, ना राष्ट्रपति साहब ने करने ने, क्योंकि दोवें ही बीजेपी के नाल जुड़े रहे ने पुराने समय के जी। सो मैं जिवें कहना कि जिहड़े गवर्नर साहब ने पंजाब वाले, ये तो मैंबर पार्लीमेंट सी, एमपी सीगे भारतीय जनता पार्टी के, जिहड़े हुण गवर्नर ने जी, ये बीजेपी का फैसला फैसले के उल्ट जा के किवें दस्तखत कर देंगे। सो गवर्नर ने दस्तखत करने नहीं, विधानसभा च मते आए, सोध बिल आए, पास हो गए, लला लला हो गई, गल्लां उही इहदे च रखियां गईयां बहुतियां जिहड़ियां किसान मंगदे ने जी। ਉਹ ਕਿਸਾਨ ਪਹਿਲਾਂ ਵੀ ਕੇਂਦਰ ਤੋਂ ਮੰਗਦੇ ਰਹੇ ਨੇ, ਕੇਂਦਰ ਨੂੰ ਮੈਮੋਰੈਂਡਮ ਦਿੰਦੇ ਰਹੇ ਨੇ। ਹੁਣ ਫਰਕ ਕੀ ਪਿਆ ਕਿ ਪੰਜਾਬ ਦੀ ਸਰਕਾਰ ਨੇ ਵਿਧਾਨ ਸਭਾ ਜਿਹੜੇ ਮਤੇ ਪੇਸ਼ ਕੀਤੇ ਹੈ ਉਹਨਾਂ ਦੇ ਵਿੱਚ ਜਿਹੜੇ ਸੋਧ ਬਿੱਲ ਸੀ ਉਹਨਾਂ 'ਚ ਕਿਸਾਨਾਂ ਦੀਆਂ ਕੁਝ ਜ਼ਰੂਰੀ ਗੱਲਾਂ ਪਾ ਲਈਆਂ ਵੀ 3 ਸਾਲ ਦੀ ਸਜ਼ਾ ਹੋਊਗੀ ਜੇ ਕੋਈ MSP ਤੋਂ ਪਹਿਲਾਂ ਖਰੀਦਦਾ, 2.5 ਏਕੜ ਤੋਂ ਘੱਟ ਕਿਸਾਨ ਦੀ ਜ਼ਮੀਨ ਕੁਰਕੀ ਨਹੀਂ ਹੋ ਸਕੂਗੀ ਜੀ। ਕਈ ਇਹੋ ਜਿਹੀਆਂ ਉਹਨਾਂ ਨੇ ਹੋਰ ਮਦਾਂ ਪਾ ਲਈਆਂ ਜਿਹੜੀਆਂ ਕਿਸਾਨ ਮੰਨਦੇ ਸੀ। ਹਾਲਾਂਕਿ ਸਮੁੱਚੀ ਕਿਸਾਨੀ ਪੰਜਾਬ, ਦੇਖੋ MSP ਦੀ ਗੱਲ ਵੀ ਸਿਰਫ ਕਣਕ ਝੋਨੇ ਦੀ ਹੋਈ, ਕਿਸੇ ਹੋਰ ਫਸਲ ਦੀ MSP ਜਾਂ ਪੰਜਾਬ 'ਚ ਅਸੀਂ ਦਾਲਾਂ ਬੀਜਾਂਗੇ, ਪੰਜਾਬ 'ਚ ਦਾਲਾਂ ਦਾ ਕਾਨੂੰਨ ਹੋਊਗਾ, ਜਾਂ ਅਸੀਂ ਕੋਈ ਮੰਡੀਆਂ ਦਾ ਕਾਨੂੰਨ ਉੱਥੇ ਬਣਾਤਾ, ਕੁਝ ਨਹੀਂ ਬਣਿਆ ਜੀ। ਬਹੁਤ ਥੋੜ੍ਹੇ ਜਿਹੇ ਸੋਧ ਕੇਂਦਰ ਵਾਲੇ ਕਾਨੂੰਨ 'ਚ ਸੋਧ ਬਿੱਲ ਦੇ ਤੌਰ 'ਤੇ ਪੇਸ਼ ਕਰਤੇ। ਮੈਂ ਇਹ ਕਹੂੰਗਾ ਕਿ ਬਹੁਤ ਹੁਸ਼ਿਆਰੀ ਦੇ ਨਾਲ ਕੈਪਟਨ ਅਮਰਿੰਦਰ ਸਿੰਘ ਨੇ ਵਿਰੋਧੀ ਪਾਰਟੀਆਂ ਨੂੰ ਸਿਆਸੀ ਮਾਤ ਦੇਤੀ, ਇਸ ਕਰਕੇ ਵਿਰੋਧੀ ਪਾਰਟੀਆਂ ਵਿਰੋਧ ਕਰ ਰਹੀਆਂ ਨੇ, ਕਿਉਂਕਿ ਉਹਨਾਂ ਨੂੰ ਇਹ ਸੀ ਵੀ ਇਹ ਤਾਂ ਸਿਆਸੀ ਏਜੰਡਾ ਬਣ ਗਿਆ ਅਤੇ ਕੈਪਟਨ ਅਮਰਿੰਦਰ ਫਾਇਦਾ ਲਈ ਜਾਂਦਾ, ਕਾਂਗਰਸੀ ਲੱਡੂ ਵੰਡੀ ਜਾਂਦੇ ਨੇ। ਹਾਲਾਂਕਿ ਮੈਂ ਬੜਾ ਹੈਰਾਨ ਹਾਂ ਕਿ ਪੰਜਾਬ 'ਚ ਕਈ ਕਾਂਗਰਸੀ ਲੱਡੂ ਵੰਡੀ ਜਾਂਦੇ ਨੇ, ਇਹ ਖੁਸ਼ੀਆਂ ਮਨਾਉਣ ਦਾ ਵੇਲਾ ਨਹੀਂ ਹੈ। ਲੱਡੂ ਕਾਹਦੇ ਵੰਡੀ ਜਾਂਦੇ ਹੋ ਤੁਸੀਂ? ਕਿਹੜੀ ਜਿੱਤ ਤੁਸੀਂ ਹਾਸਲ ਕਰ ਲਈ ਦੱਸੋ, ਲੱਡੂ ਵੰਡੀ ਜਾਂਦੇ ਹੋ? ਕਾਨੂੰਨ ਤਾਂ ਬਣਿਆ ਹੀ ਨਹੀਂ, ਬਿਲਕੁਲ ਮਤੇ ਪਾਸ ਹੋਏ ਨੇ, ਸੋਧ ਬਿੱਲ ਪਾਸ ਹੋਏ ਨੇ, ਉਹ ਤਾਂ ਚਾਹੇ ਤੁਸੀਂ ਚੌਥੇ ਦਿਨ ਸੈਸ਼ਨ ਬਣਾ ਕੇ ਕਰੀ ਚੱਲੋ, ਉਹਦੇ 'ਤੇ ਮੁੱਲ ਥੋੜ੍ਹੀ ਲੱਗਦਾ ਕੋਈ। ਜਦ ਤੱਕ ਗਵਰਨਰ ਦਸਤਖਤ ਨਹੀਂ ਕਰਦਾ, ਰਾਸ਼ਟਰਪਤੀ ਦਸਤਖਤ ਨਹੀਂ ਕਰਦਾ, ਉਹ ਕਾਨੂੰਨ ਬਣਨਾ ਨਹੀਂ, ਲੱਡੂ ਕਾਹਦੇ? ਬਿਲਕੁਲ। ਸੋ ਇਸ ਕਰਕੇ ਇਹਦੇ 'ਤੇ ਲੱਡੂ ਲੁੱਡੂ ਵੰਡ ਕੇ ਇਹ ਜਿਹੜੀ ਸਿਆਸਤ ਹੈ ਇਹ ਨਹੀਂ ਚਾਹੀਦੀ। ਹਾਂ ਠੀਕ ਹੈ, ਤੁਸੀਂ ਸੋਧ ਬਿੱਲ ਲਿਆਂਦਾ, ਇੱਕ ਗੱਲ ਚਲੀ ਗਈ ਕਿਸਾਨਾਂ ਨੂੰ, ਲੱਗ ਗਿਆ ਵੀ ਚਲੋ ਕੁਛ ਤਾਂ ਸਾਡੀ ਸੂਬੇ ਦੀ ਸਰਕਾਰ ਨੇ ਸਾਡੇ ਨਾਲ ਆ ਕੇ ਕੀਤਾ। ਜਾਂ ਤਾਂ ਹੁੰਦਾ ਨਾ ਸੂਬੇ ਦੀ ਸਰਕਾਰ ਪੂਰਾ ਹੀ ਵੱਖਰਾ ਕਾਨੂੰਨ ਆਪਣਾ ਬਣਾ ਦਿੰਦੀ, ਪੂਰਾ ਹੀ ਵੱਖਰਾ ਕਾਨੂੰਨ ਆਪਣਾ ਬਣਾ ਦਿੰਦੀ ਸੂਬੇ ਦੀ ਸਰਕਾਰ, ਜਿਹਦਾ ਕੇਂਦਰ ਦੇ ਕਾਨੂੰਨ ਨਾਲ ਕੋਈ ਲੈਣਾ ਦੇਣਾ ਨਾ ਹੁੰਦਾ, ਫਿਰ ਗਵਰਨਰ ਉਹਦੇ 'ਤੇ ਦਸਤਖਤ ਨਾ ਕਰਦੇ ਅਤੇ ਫਿਰ ਇੱਕ ਅੰਦੋਲਨ ਵੀ ਬਣ ਸਕਦਾ ਸੀਗਾ ਪੋਲੀਟੀਕਲ ਪਾਰਟੀਆਂ ਦਾ, ਬਿਲਕੁਲ, ਜਾਂ ਕਿਸਾਨਾਂ ਦਾ। ਚਲੋ ਹੁਣ ਜੋ ਕੁਝ ਕੈਪਟਨ ਅਮਰਿੰਦਰ ਨੇ ਕੀਤਾ ਉਹ ਇੱਕ ਆਧਾਰ ਬਣਿਆ। ਦੇਖੋ ਹੁਣ ਉਹਨਾਂ ਨੇ ਸਮਾਂ ਮੰਗ ਲਿਆ ਵੀ 2 ਤੋਂ 5 ਨਵੰਬਰ ਤੱਕ ਰਾਸ਼ਟਰਪਤੀ ਸਾਹਿਬ ਸਾਨੂੰ ਸਮਾਂ ਦੇ ਦਿਓ ਮਿਲਣ ਨੂੰ। ਰਾਸ਼ਟਰਪਤੀ ਜੇ ਮਿਲ ਵੀ ਲਊਗਾ, ਇਹ ਸਾਰੇ ਮਿਲ ਕੇ ਚਲੇ ਵੀ ਜਾਣਗੇ, ਮੰਗ ਪੱਤਰ ਦੇਣਗੇ, ਰਾਸ਼ਟਰਪਤੀ ਸਾਹਿਬ ਨੇ ਕਿਹੜਾ ਦਸਤਖਤ ਕਰਨੇ ਨੇ? ਬਿਲਕੁਲ। SYL ਕਿਹੜਾ ਸਾਡਾ ਨੱਕਾ ਮੁੜ ਗਿਆ ਹੁਣ ਤੱਕ? ਡੱਲਾ ਜੀ, ਇੱਥੇ ਇੱਕ ਸਵਾਲ ਹੈ ਕਿ ਇੱਕ ਮਿੰਟ ਦੇ ਦਿਓ ਬਸ, ਸਵਾਲ ਤੁਹਾਡਾ ਮੈਂ ਲੈਣਾ। ਹੁਣ ਹੋਣਾ ਕੀ ਹੈ,
हुण जो कुछ कीता है कैप्टन अमरिंदर सिंह ने पंजाब दी विधानसभा च इहनू आधार बना के असी सुप्रीम कोर्ट च चले जावांगे। फिर सुप्रीम कोर्ट च सानू लड़ना पऊगा, जे असी सुप्रीम कोर्ट च जित गए फिर कांग्रेसी लड्डू वंडन, फिर चंगा लगेगा भी देखो कांग्रेस ने सुप्रीम कोर्ट च जताता केस ते असी कानूना जिहड़े कानून विधानसभा च पास कीते सी ਉਹ ਸਾਡੇ ਕਾਨੂੰਨ ਪ੍ਰਵਾਨਗੀ ਹੁਣ ਕਰਨੀ ਪੈਣੀ ਹੈ। ਹੁਣ ਸੁਪਰੀਮ ਕੋਰਟ ਨੇ ਹੁਕਮ ਦਿੱਤਾ, ਫਿਰ ਤਾਂ ਲੱਡੂ ਵੰਡੋ, ਫਿਰ ਤਾਂ ਚਾਹੇ ਤੁਸੀਂ ਛੱਤਾਂ 'ਤੇ ਚੜ੍ਹ ਕੇ ਭੰਗੜੇ ਪਾਓ, ਫਿਰ ਤਾਂ ਚਾਹੇ ਸਟੂਡੀਓ 'ਚ ਆ ਕੇ ਸਾਡੇ ਭੰਗੜੇ ਪਾ ਲਓ, ਸਾਨੂੰ ਕੋਈ ਇਤਰਾਜ਼ ਨਹੀਂ ਹੋਊਗਾ, ਫਿਰ ਚਾਹੇ ਤੁਸੀਂ ਕਿਸਾਨਾਂ 'ਚ ਜਾ ਕੇ ਭੰਗੜੇ ਪਾ ਲਓ। ਹੁਣ ਇੱਕ ਮਤੇ ਪਾਸ ਕਰਕੇ ਵਿਧਾਨ ਸਭਾ 'ਚ ਤੁਸੀਂ ਲੱਡੂ ਵੰਡ ਕੇ ਇਹ ਦਿਖਾ ਰਹੇ ਹੋ ਵੀ ਬਹੁਤ ਵੱਡੀ ਜਿੱਤ ਸਾਨੂੰ ਮਿਲ ਗਈ, ਅਤੇ ਮੈਂ ਕਹਿੰਦਾ ਇਹ ਵੇਲਾ ਖੁਸ਼ੀਆਂ ਮਨਾਉਣ ਦਾ ਤਾਂ ਹੈ ਹੀ ਨਹੀਂ, ਇਹ ਤਾਂ ਦੁੱਖ ਵਾਲਾ ਵਕਤ ਹੈ। ਮੈਂ ਪੜ੍ਹ ਰਿਹਾ ਸੀ ਅਖਬਾਰ 'ਚ ਇੱਕ ਪੰਜਾਬੀ ਦੇ, ਇੱਕ ਹੋਰ ਸਾਡੇ ਕਿਸਾਨ ਨੇ ਸੁਸਾਈਡ ਕਰ ਲਿਆ। ਸੋ ਇਹ ਕੋਈ ਲੱਡੂ ਵੰਡਣ ਵਾਲੀ ਗੱਲ ਨਹੀਂ ਇੱਦਾਂ ਦੀ, ਜਿਹੜੀ ਮੈਨੂੰ ਲੱਗਦਾ ਕਿ ਇਹ ਕੈਪਟਨ ਅਮਰਿੰਦਰ ਜਾਂ ਕਾਂਗਰਸ ਦੇ ਸੀਨੀਅਰ ਲੀਡਰਾਂ ਨੂੰ ਚਾਹੀਦਾ ਕਿ ਉਹ ਸਮਝਾਉਣ ਆਪਣੇ ਪਾਰਟੀ ਦੇ ਲੀਡਰਾਂ ਨੂੰ ਵੀ ਹਜੇ ਲੱਡੂ ਨਾ ਵੰਡੋ ਜੀ, ਵੀ ਇਹ ਲੱਡੂ ਵੰਡਣ ਵਾਲਾ ਮੌਸਮ ਨਹੀਂ ਹਜੇ ਆਇਆ ਜੀ। ਡਿੱਲਾ ਜੀ, ਇੱਥੇ ਮੈਂ ਇਹ ਵੀ ਕਿ ਰਾਸ਼ਟਰਪਤੀ ਸਾਹਿਬ ਤੋਂ ਆਪਾਂ 2-5 ਤਰੀਕ ਦੇ ਵਿੱਚ ਸਮਾਂ ਮੰਗ ਲਿਆ, ਰਾਜਪਾਲ ਸਾਹਿਬ ਨੇ ਹਜੇ ਸਾਈਨ ਨਹੀਂ ਕੀਤੇ, ਅਤੇ ਰਾਸ਼ਟਰਪਤੀ ਸਾਹਿਬ ਕੋਲ ਲੈ ਕੇ ਕੀ ਜਾਣਾ ਆਪਾਂ? ਇਹ ਜੋ ਕੁਝ ਦੇਖੋ ਸਾਰੇ ਜਿਹੜੇ ਇਹ ਮੰਗ ਪੱਤਰ ਔਰ ਜਿਹੜੇ ਸੋਧ ਬਿੱਲ ਪਾਸ ਕੀਤੇ ਨੇ ਇਹੀ ਪੰਜਾਬ ਦੇ ਗਵਰਨਰ ਨੂੰ ਭੇਜੇ ਗਏ ਨੇ ਜੀ, ਇਹੀ ਰਾਸ਼ਟਰਪਤੀ ਨੂੰ ਦਿੱਤੇ ਜਾਣੇ ਨੇ ਜੀ, ਕਿਉਂਕਿ ਇਹਦੇ ਵਿੱਚ ਕੁਝ ਵਿਸ਼ੇ ਇਹੋ ਜਿਹੇ ਨੇ ਜਿਹੜੇ ਕੇਂਦਰ ਨਾਲ ਸੰਬੰਧਿਤ ਹੈ ਜੀ, ਇਸ ਕਰਕੇ ਜੇ ਗਵਰਨਰ ਦਸਤਖਤ ਕਰ ਵੀ ਦਊਗਾ ਤਾਂ ਕੇਂਦਰੀ ਜਿਹੜਾ ਜ਼ਰੂਰੀ ਵਸਤਾਂ ਦੇ ਭੰਡਾਰਨ ਬਾਰੇ ਜਿਹੜਾ ਬਿੱਲ ਹੈ ਉਹਦਾ ਸੰਬੰਧ ਕੇਂਦਰ ਨਾਲ ਹੈ, ਉਹ ਸੂਬੇ ਦਾ ਵਿਸ਼ਾ ਨਹੀਂ। ਹੁਣ ਉਹਦੇ ਲਈ ਰਾਸ਼ਟਰਪਤੀ ਕੋਲ ਸਾਰੇ ਬਿੱਲ ਜਾਣੇ ਹੀ ਜਾਣੇ ਆ ਜੀ, ਜੇ ਗਵਰਨਰ ਦਸਤਖਤ ਕਰ ਵੀ ਦਿੰਦਾ ਤਾਂ ਵੀ ਇਹ ਬਿੱਲ ਗਵਰਨਰ ਰਾਸ਼ਟਰਪਤੀ ਉਹਨਾਂ ਕੋਲ ਜਾਣਗੇ। ਸੋ ਇਸ ਕਰਕੇ ਜੇ ਰਾਸ਼ਟਰਪਤੀ ਦਸਤਖਤ ਨਹੀਂ ਕਰਦੇ ਤਾਂ ਇਹਨਾਂ ਦੀ ਕੋਈ ਜਿਹੜੀ ਇਹ ਕਾਨੂੰਨ ਨਹੀਂ ਬਣ ਸਕਦੇ ਸਾਡੇ ਸੂਬੇ ਦੇ ਜੀ। ਸਿਰਫ ਇੱਕ ਚੀਜ਼ ਇਹਦੇ ਨਾਲ ਸਮਝ ਆਈ ਹੈ ਕਿ ਪੰਜਾਬ 'ਚ ਵਿਧਾਨ ਸਭਾ 'ਚ ਪੋਲੀਟੀਕਲ ਪਾਰਟੀਆਂ ਸੰਗਠਿਤ ਸਾਨੂੰ ਨਜ਼ਰ ਆਈਆਂ ਨੇ ਜੀ, ਔਰ ਸਾਨੂੰ ਨਜ਼ਰ ਆਇਆ ਕਿ ਕਿਸਾਨਾਂ ਦੇ ਨਾਲ ਸਰਕਾਰ ਕਿਸ ਪੱਧਰ ਤੱਕ ਖੜੀ ਹੈ ਜੀ, ਇਹ ਅਸੀਂ ਦੇਖਿਆ ਵੀ ਕੁਝ ਗੱਲਾਂ ਕਿਸਾਨਾਂ ਦੀਆਂ ਨੇ ਜਿਹੜੀਆਂ ਉਹ ਪੰਜਾਬ ਦੀ ਸਰਕਾਰ ਵੀ ਚਾਹੁੰਦੀ ਹੈ ਕਿ ਉਹ ਸੋਧ ਬਿੱਲ ਦੇ ਰੂਪ 'ਚ ਪਾਉਣੀਆਂ। ਹਾਲਾਂਕਿ ਜਿਹੜਾ ਕੇਂਦਰੀ ਮੰਤਰੀ ਹੈ ਤੋਮਰ ਸਾਹਿਬ, ਉਹਨਾਂ ਦਾ ਬਿਆਨ ਮੈਨੂੰ ਬੜਾ ਚੰਗਾ ਲੱਗਿਆ, ਇੱਕ ਖਬਰ ਏਜੰਸੀ ਨੂੰ ਉਹਨਾਂ ਨੇ ਬਿਆਨ ਦਿੱਤਾ, ਉਹ ਕਹਿੰਦੇ ਅਸੈਂਬਲੀਆਂ ਕਈ ਵਾਰੀ ਇਸ ਤਰੀਕੇ ਦੇ ਬਿੱਲ ਪਾਸ ਕਰਦੀਆਂ ਨੇ ਪਰ ਅਸੀਂ ਪੋਜ਼ਿਟਿਵ ਹਾਂ, ਕਹਿੰਦੇ ਜੀ ਪੋਜ਼ਿਟਿਵ ਮਤਲਬ ਕੋਵਿਡ ਵਾਲਾ ਪੋਜ਼ਿਟਿਵ ਨਹੀਂ ਜੀ, ਉਹ ਕਹਿੰਦੇ ਵੀ ਅਸੀਂ ਹਾਂ ਪੱਖੀ ਹੁੰਗਾਰਾ ਰੱਖਦੇ ਹਾਂ ਵੀ ਜੇ ਸਾਡੇ ਕੋਲ ਉਹ ਬਿੱਲ ਆਉਂਦੇ ਨੇ ਤਾਂ ਅਸੀਂ ਗਹਿਰਾਈ ਦੇ ਨਾਲ ਉਹਨਾਂ ਨੂੰ ਦੇਖਾਂਗੇ, ਅਗਰ ਉਹ ਕਿਸਾਨਾਂ ਦੇ ਹਿੱਤ 'ਚ ਹੋਇਆ ਜੀ ਤਾਂ ਅਸੀਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਅਗਵਾਈ 'ਚ ਕੋਈ ਚੰਗਾ ਫੈਸਲਾ ਲਵਾਂਗੇ। ਸੋ ਤੋਮਰ ਦਾ ਜਿਹੜਾ ਬਿਆਨ ਆਇਆ ਖੇਤੀਬਾੜੀ ਮੰਤਰੀ ਦਾ ਉਹ ਮੈਨੂੰ ਚੰਗਾ ਲੱਗਿਆ, ਉਹਨਾਂ ਦਾ ਬਿਆਨ, ਇਹ ਗੱਲ ਵੱਖਰੀ ਹੈ ਕਿ ਉਹਨਾਂ ਨੇ ਸ਼ੁਰੂਆਤੀ ਬਿਆਨ ਦਿੱਤਾ, ਹੋ ਸਕਦਾ 2-3 ਦਿਨਾਂ ਤੱਕ ਉਹ ਵੀ ਕੁਝ ਹੋਰ ਬੀਜੇਪੀ ਦੇ ਲੀਡਰਾਂ ਵਾਂਗ ਬੋਲਣ ਲੱਗ ਜਾਣ, ਜਿਵੇਂ ਪੰਜਾਬ ਵਾਲਾ ਬਹੁਤ ਵੱਡਾ ਲੀਡਰ ਹੈ ਬੀਜੇਪੀ ਦਾ ਤਰੁਣ ਚੁੱਗ, ਮੈਂ ਉਹਦਾ ਬਿਆਨ ਸੁਣ ਰਿਹਾ ਸੀ, ਉਹਨੇ ਮੈਨੂੰ ਲੱਗਦਾ ਕਾਨੂੰਨ ਇਹ ਪੜ੍ਹੇ ਨਹੀਂ ਹੋਣੇ ਮਤੇ ਸਾਰੇ, ਤਰੁਣ ਚੁੱਗ ਨੇ ਮੈਨੂੰ ਲੱਗਦਾ ਜੀ, ਤਰੁਣ ਚੁੱਗ ਨਕਾਰੀ ਜਾਂਦਾ, ਉਹ ਕਹਿੰਦਾ ਕੈਪਟਨ ਅਮਰਿੰਦਰ ਨੇ ਡਰਾਮਾ ਕਰਤਾ, ਅਤੇ ਜਿਹੜਾ ਕੇਂਦਰੀ ਮੰਤਰੀ ਹੈ ਤੋਮਰ ਉਹ ਕਹਿੰਦਾ ਅਸੀਂ ਪੜ੍ਹਾਂਗੇ ਵੀ ਜੇ 'ਚ ਕੰਮ ਦੀ ਚੀਜ਼ ਹੋਈ ਤਾਂ ਅਸੀਂ ਉਹਨੂੰ ਸਵੀਕਾਰ ਵੀ ਕਰ ਸਕਦੇ ਹਾਂ ਅਤੇ ਅਗਵਾਈ ਵੀ ਕਰ ਸਕਦੇ ਹਾਂ। ਸੋ ਭਾਰਤੀ ਜਨਤਾ ਪਾਰਟੀ ਦੇ ਲੀਡਰਾਂ ਨੂੰ ਸਲਾਹ ਹੈ ਕਿ ਉਹ ਆਪਸ 'ਚ ਪਹਿਲਾਂ ਜ਼ਰੂਰ ਸਲਾਹ ਮਸ਼ਵਰਾ ਕਰ ਲਿਆ ਕਰਨ, ਔਰ ਬੜੀ ਵੱਡੀ ਗਿਣਤੀ 'ਚ ਯੂਪੀ ਤੋਂ ਝੋਨੇ ਦੇ ਟਰੱਕ ਪੰਜਾਬ ਆ ਰਹੇ ਨੇ, ਸੋ ਯੂਪੀ ਵਾਲੀ ਬੀਜੇਪੀ ਨੂੰ ਕਹਿ ਦਿਉ, ਪੰਜਾਬ ਦੇ ਬੀਜੇਪੀ ਵਾਲੇ ਨੂੰ ਚਾਹੀਦਾ ਕਿ ਯੂਪੀ ਦੇ ਬੀਜੇਪੀ ਵਾਲੇ ਨੂੰ ਕਹਿ ਦੇਣ, ਉਹ ਜੋਗੀ ਸਾਹਿਬ ਜਿਹੜੇ ਉੱਥੇ ਹੈਗੇ ਨੇ, ਕੀ ਨਾਮ ਉਹਨਾਂ ਦਾ ਪੂਰਾ ਜੀ, ਆਦਿੱਤਿਆਨਾਥ ਜੋਗੀ, ਉਹ ਜੋਗੀ ਸਾਹਿਬ ਨੂੰ ਕਹਿ ਦਿਉ ਵੀ ਝੋਨੇ ਦੇ ਟਰੱਕ ਯੂਪੀ ਵਾਲੇ ਪੰਜਾਬ ਜਾਈ ਜਾਂਦੇ ਨੇ, ਯੂਪੀ 'ਚ ਕੀ ਹੋ ਰਿਹਾ, ਜੇ ਯੂਪੀ ਦਾ ਮੁੱਖ ਮੰਤਰੀ ਯੂਪੀ 'ਚ ਝੋਨਾ ਹੀ ਨਹੀਂ ਵਿਕਵਾ ਸਕਦਾ ਅਤੇ ਯੂਪੀ ਦਾ ਝੋਨਾ ਪੰਜਾਬ ਆ ਕੇ ਹੀ ਵਿਕੂਗਾ ਤਾਂ ਫਿਰ ਕਿਹੜਾ ਇਹ ਕਾਨੂੰਨਾਂ ਦਾ ਫਾਇਦਾ ਜੀ। ਇਹ ਗੱਲ ਤਾਂ ਸਮਝ ਆਉਂਦੀ, ਜੇ ਪੰਜਾਬ ਦੇ ਕਿਸਾਨ ਯੂਪੀ 'ਚ ਝੋਨਾ ਬੀਜਣ ਜਾਂਦੇ, ਵੇਚਣ ਜਾਂਦੇ, ਕਿਉਂਕਿ ਪੰਜਾਬ 'ਚ ਤਾਂ ਝੋਨਾ ਬਹੁਤ ਵੱਡੀ ਤਾਦਾਦ 'ਚ ਹੁੰਦਾ, 150 ਲੱਖ ਮੀਟ੍ਰਿਕ ਟਨ ਪੰਜਾਬ 'ਚ ਝੋਨੇ ਦੀ ਪੈਦਾਵਾਰ ਹੋਣੀ ਹੈ। ਸੋ ਯੂਪੀ 'ਚ ਪੈਦਾ ਹੀ ਕਿੰਨਾ ਕੁ ਹੁੰਦਾ, ਮੈਨੂੰ ਲੱਗਦਾ ਜਿੰਨਾ ਕੁ ਯੂਪੀ 'ਚ ਝੋਨਾ ਪੈਦਾ ਹੁੰਦਾ ਉਨਾ ਕੁ ਤਾਂ ਸਾਡੇ ਗੰਨਾ ਹੁੰਦਾ ਹੋਣਾ ਜੀ, ਉਨਾ ਕੁ ਤਾਂ ਅਸੀਂ ਗੰਨਾ ਚੂਪ ਕੇ ਸੁੱਟ ਦਿੰਦੇ ਹੋਵਾਂਗੇ ਜਾਂ ਖੰਡ ਮਿੱਲਾਂ ਨੂੰ ਦੇ ਦਿੰਦੇ ਹੋਵਾਂਗੇ। ਸੋ ਇਸ ਕਰਕੇ ਮੈਨੂੰ ਇਹ ਲੱਗਦਾ ਕਿ ਭਾਰਤੀ ਜਨਤਾ ਪਾਰਟੀ ਦੇ ਬਹੁਤੇ ਲੀਡਰ ਸਾਡੇ ਖੇਤੀਬਾੜੀ ਨੂੰ ਸਮਝੇ ਹੀ ਨਹੀਂ। ਸੋ ਜਾਂ ਤਾਂ ਮੋਦੀ ਸਾਹਿਬ ਨੂੰ ਚਾਹੀਦਾ ਇਹਨਾਂ ਦੀਆਂ ਖੇਤੀਬਾੜੀ ਦੀਆਂ ਕਲਾਸਾਂ ਲਾਉਣ, ਅਗਰ ਕਿਤੇ ਹੋਰ ਕੋਈ ਪ੍ਰਬੰਧ ਨਹੀਂ ਹੋ ਸਕਦਾ ਪੰਜਾਬ ਖੇਤੀਬਾੜੀ ਯੂਨੀਵਰਸਿਟੀ 'ਚ ਵੀ ਖੇਤੀ ਦੀਆਂ ਕਲਾਸਾਂ ਲੱਗਦੀਆਂ ਨੇ, ਕਈ ਖੇਤੀਬਾੜੀ ਦੇ ਕੋਰਸ ਪੰਜਾਬ ਖੇਤੀਬਾੜੀ ਯੂਨੀਵਰਸਿਟੀ 'ਚ ਕਰਾਏ ਜਾਂਦੇ ਨੇ, ਕਈਆਂ 'ਚ ਤਾਂ 8 ਪਾਸ ਬੰਦਿਆਂ ਦੀ ਲੋੜ ਹੀ ਹੈ। ਸੋ ਜੇ ਕੋਈ ਲੀਡਰ 8 ਪਾਸ ਨੇ ਉਹ ਵੀ ਲਾ ਸਕਦੇ ਨੇ,
दसवीं वाले उस तो बाद वाले भी बीजेपी है वो भी ला सकते हैं, बी एस सी वाले भी ला सकते हैं, पर घट्टो घट जो अठ पास लीडर है वह भी खेतीबाड़ी की क्लास पंजाब खेतीबाड़ी यूनिवर्सिटी ला सकता है। सो बड़ा जरूरी है, मैनू लगता वेला आ गया कि केंद्रीय मंत्रिमंडल में बीजेपी के एम पी जिन्हों का संबंध पंजाब या खेतीबाड़ी नहीं है उन्होंने खेतीबाड़ी द्लासा लवा दो ताकि उन्होंने मुढ़ले तौर पर खेतीबाड़ी पता लग जाए। बिल्कुल। तो इस डला जो हूँ मजीठिया होना का बयान देखिए, जो आम आदमी पार्टी का बयान है कि वह कैप्टन साहब के बयान नकार क्यों रहे ने, कैप्टन साहब के किए हुए काम नकार क्यों रहे ने? नहीं, मैं तुम्हें उही गल पहला दसी ना, हूँ बिक्रम मजीठिया होनी उदों तो शरणजीत ढिल्लों नाल खड़ा सी कैप्टन अमरिंदर दे जी, जदों गवर्नर साहब दे जाके आए बाहर आके बोले इन्हों का विरोधी धिर का लीडर है शरणजीत ढिल्लों, वह कैप्टन अमरिंदर दे नाल खड़ा सी। शरणजीत ढिल्लों कहिंदे कि केंद्र नूं गंभीरता नाल ध्यान देना चाहिए, जिन्नियां अज तक लहरां चलियां वह पंजाब चों चलियां जी, क्रांतियां क्रांतियां लहरां दा मतलब क्रांतियां। तो उदों मैनू लगता बिक्रम मजीठिया ने या तो दस्या नहीं होना शरणजीत ढिल्लों, या शरणजीत ढिल्लों ने बिक्रम मजीठिया तो पुछा नहीं होना जी, पर उदों तो सारे समर्थन कर गए सी कैप्टन अमरिंदर नाल। चलो कई बार गल उही है भी राजनीतिक तौर पर यह बिल सोध बिल पास करके कैप्टन अमरिंदर प्रसिद्धि लै गया जी, हुण विरोधी पार्टियां नूं यह लगता भी किसानां च तां कैप्टन अमरिंदर की हमायत की गल तुर पई जी, इस करके विरोधी पार्टियां नूं हुण जिन्हों पंजाबी च कहिंदे आ ना कि दुख लग रहा जी, दुख लग रहा, सो इस करके वो हुण विरोध ते आ गए जी। तो इस नाल सुखपाल सिंह खहरा होना दा बयान बड़ा चर्चावां दे विच रहा सारे दिन दे विच, वो कहिंदे भी अज आम आदमी पार्टी की लीडरशिप की नलायकी दे करके अज दा विधानसभा सैशन रौले च ही खत्म हो गया, कहिंदे इन्हां नूं उत्थे वाकआउट नहीं सी करना चाहिए, इन्हां नूं उत्थे बह के गल करनी चाहिए सी, सुननी चाहिए सी। भगवंत मान कहिंदे दोबारा दस्सो, सुखपाल खहरा दोबारा दस्सो इक वारी, सुखपाल खहरा हुणे कहिंदे कि आम आदमी पार्टी की लीडरशिप की नलायकी के कारण अज दा विधानसभा सैशन खराब होया। वो क्यों? वो कहिंदे भी जे किते इह बयान वधिया दे सही तरीके नाल सुन लेंदे ते बहस कर लेंदे तां हो सकदा कि अज दा। चलो देखो सुखपाल खहरा दा अपनी पड़ास कढ रहे आ ना जी, उहनां दा अपना जिहनूं पंजाबी च कहिंदे ने ਪਹਾੜਾ ਸਹੀ ਨਹੀਂ ਬੈਠ ਰਿਹਾ ਆਮ ਆਦਮੀ ਪਾਰਟੀ ਨਾਲ। ਉਂਝ ਮੈਂ ਧਰਨਾ ਦੇਖ ਕੇ ਆਮ ਆਦਮੀ ਪਾਰਟੀ ਦਾ ਬੜਾ ਹੈਰਾਨ ਸੀ, ਉਦਣ ਭਗਵੰਤ ਮਾਨ ਵੀ ਕਹਿ ਰਿਹਾ ਸੀ ਜੀ, ਮੇਰਾ ਖਿਆਲ ਭਗਵੰਤ ਮਾਨ ਕਹਿੰਦਾ ਵੀ ਆਮ ਆਦਮੀ ਪਾਰਟੀ ਨੇ ਸਾਰੀ ਰਾਤ ਧਰਨਾ ਦਿੱਤਾ, ਕਈ ਹੋਰ ਲੀਡਰ ਵੀ ਕਹਿੰਦੇ ਸੀ ਸਾਰੀ ਰਾਤ ਧਰਨਾ ਦਿੱਤਾ, ਸਾਰੀ ਰਾਤ ਧਰਨਾ ਨਹੀਂ ਦਿੱਤਾ। ਆਹ ਤਸਵੀਰਾਂ ਮੈਂ ਦੇਖੀਆਂ ਸੁੱਤੇ ਪਏ ਬਿਸਤਰੇ ਵਿਛਾ ਕੇ ਵਿਧਾਨ ਸਭਾ, ਆਹ ਦੋ ਲੀਡਰ ਤਾਂ ਸੋਫੇ 'ਤੇ ਹੀ ਲੇਟੇ ਪਏ। ਬਿਲਕੁਲ। ਜਿਹੜਾ ਲੀਡਰ ਸੋਫੇ 'ਤੇ ਪਿਆ ਹੋਵੇ ਉਹ ਧਰਨਾ ਦੇ ਰਿਹਾ ਜੀ, ਦੱਸੋ ਸੌਣ ਧਰਨਾ ਕਹਿ ਲਓ ਵੀ ਅਸੀਂ ਸਾਰੀ ਰਾਤ ਸੌਣ ਧਰਨਾ ਦਿੱਤਾ, ਵੀ ਸੁੱਤੇ ਰਹੇ ਸਾਰੀ ਰਾਤ ਜੀ, ਥੋੜ੍ਹੀ ਜਿਹੀ ਰਾਤ ਇਹਨਾਂ ਨੇ ਧਰਨਾ ਵੀ ਦਿੱਤਾ। ਚਾਹੀਦਾ ਇਹਨਾਂ ਨੂੰ ਕੀ ਸੀ ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ? ਜਜ਼ਬਾ ਰੱਖਦੇ, ਜਾਗਰਣ ਹੁੰਦਾ ਅਸੀਂ ਸਾਰੀ ਰਾਤ ਬਹਿੰਦੇ ਹਾਂ, ਬਿਲਕੁਲ ਕੋਈ ਕੀਰਤਨ ਹੁੰਦਾ ਅਸੀਂ ਸਾਰੀ ਰਾਤ ਬਹਿੰਦੇ ਹਾਂ। ਇੱਥੇ ਕਿਸਾਨਾਂ ਦੀ ਐਡੀ ਵੱਡੀ ਲੜਾਈ ਸੀ, ਤੁਸੀਂ ਚਾਰ ਕੁ ਜੀ ਹੋ ਮੇਰੇ ਖਿਆਲ, ਅੱਠ ਨੌ ਹੋਣੇ ਜਾਂ ਦਸ ਬਾਰਾਂ, ਚਲੋ ਜਿੰਨੇ ਵੀ ਸੀ, ਉਹ ਤੁਸੀਂ ਚੌਂਕੜੀ ਮਾਰ ਕੇ, ਮੈਂ ਕਹਿੰਦਾ ਚਲੋ ਲੱਤਾਂ ਹੀ ਬੰਦਾ ਨਿਸਾਲ ਲਏ, ਤੁਸੀਂ 6 ਘੰਟੇ ਬਹਿ ਤਾਂ ਜਾਂਦੇ, ਧਰਨਾ ਲੱਗਦਾ ਤਾਂ ਸਹੀ ਕਿ ਤੁਹਾਡਾ ਧਰਨਾ ਲੱਗਿਆ ਹੋਇਆ? ਉਹ ਧਰਨਾ ਲੱਗਦਾ ਹੀ ਨਹੀਂ ਸੀ, ਉਹ ਧਰਨਾ ਕਾਹਦਾ ਸੀ? ਕਈ ਬੰਦੇ ਮੈਂ ਦੇਖਿਆ ਪਰਨੇ ਪਾਏ ਹੋਏ ਸੀ, ਗੱਦਾ ਵਿਛਿਆ ਹੋਇਆ ਸੀ ਵਿਧਾਨ ਸਭਾ 'ਚ, ਅਤੇ ਉੱਤੇ ਸੌ ਰਹੇ ਸੀ ਐੱਮ ਐੱਲ ਏ ਸਾਹਿਬ, ਸੌ ਨਹੀਂ ਰਹੇ ਤਾਂ ਲਿਟੇ ਤਾਂ ਹੋਏ ਸੀ ਨਾ। ਸੋ ਇਸ ਕਰਕੇ ਲਿਟਵਾਂ ਧਰਨਾ ਸੀ, ਇਹ ਨਵੀਂ ਤਰ੍ਹਾਂ ਦਾ ਹੀ ਧਰਨਾ ਸੀ, ਇਹ ਸਾਰੀ ਰਾਤ ਦਾ ਧਰਨਾ ਨਹੀਂ ਸੀ। ਸੋ ਮੈਂ ਬੜਾ ਹੈਰਾਨ ਸੀ, ਮੈਂ ਕਿਉਂ ਹੈਰਾਨ ਹੋਇਆ? ਕਿਉਂਕਿ ਉਹ ਕਹਿ ਰਹੇ ਸੀ ਕਿ ਆਮ ਆਦਮੀ ਪਾਰਟੀ ਦੇ ਲੀਡਰਾਂ ਨੇ ਸਾਰੀ ਰਾਤ ਧਰਨਾ ਮਾਰਿਆ, ਸਾਰੀ ਰਾਤ ਧਰਨਾ ਕਿੱਥੇ ਸੀ? ਇਹ ਤਾਂ ਕਾਨੂੰਨੀ ਤੌਰ 'ਤੇ ਨਹੀਂ ਕੋਈ ਸਾਬਤ ਕਰ ਸਕਦਾ ਵੀ ਇਹ ਸਾਰੀ ਰਾਤ ਦਾ ਧਰਨਾ ਸੀ ਜੀ, ਜਾਂ ਇਹਨੂੰ ਇਹ ਮੰਨ ਲਓ ਵੀ ਇਹ ਸੌਣ ਧਰਨਾ ਸੀ ਜਾਂ ਲਿਟਣ ਧਰਨਾ ਸੀ, ਐਂ ਕਹਿ ਲਓ ਜੀ। ਪਰ ਇਹ ਬੜੀ ਹੈਰਾਨੀ ਵਾਲੀ ਗੱਲ ਹੈ, ਐਂ ਨਹੀਂ ਸੀ ਕਰਨਾ ਚਾਹੀਦਾ। ਅਗਰ ਤੁਸੀਂ ਜਜ਼ਬਾ ਰੱਖਿਆ ਕਿ ਅਸੀਂ ਧਰਨਾ ਦੇਣਾ, ਕਿਸਾਨ ਕਿੰਨੀਆਂ ਕਿੰਨੀਆਂ ਰਾਤਾਂ ਹੋ ਗਈਆਂ ਟੋਲਾਂ 'ਚ ਬੈਠੇ ਨੇ, ਰੇਲ ਗੱਡੀਆਂ ਦੀਆਂ ਲੀਹਾਂ 'ਤੇ ਬੈਠੇ ਨੇ, ਐਡੇ ਐਡੇ ਅੰਦੋਲਨ ਕਰ ਰਹੇ ਨੇ, ਅਤੇ ਅਸੀਂ 8-10 ਵਿਧਾਇਕ ਨੇ ਜਿਹੜੇ ਉਹ ਵਿਧਾਨ ਸਭਾ 'ਚ 6 ਘੰਟੇ ਬਹਿ ਨਹੀਂ ਸਕੇ। ਬਿਲਕੁਲ। ਅਗਰ ਉਹ ਸਾਰੀ ਰਾਤ ਬਹਿੰਦੇ ਤਾਂ ਉਹਨਾਂ ਦੇ ਧਰਨੇ ਦਾ ਲੋਕਾਂ 'ਤੇ ਚੰਗਾ ਪ੍ਰਭਾਵ ਜਾਣਾ ਸੀ। ਹੁਣ ਤਾਂ ਲੋਕਾਂ ਨੇ ਫੋਟੋਆਂ ਦੇਖ ਲਈਆਂ ਵੀ ਇਹ ਤਾਂ ਸੁੱਤੇ ਪਏ ਨੇ। ਬਿਲਕੁਲ। ਜਿਹੜੇ ਟਰੈਕਟਰ ਦਾ ਡੀਜ਼ਲ ਮੁੱਕ ਜਾਏ ਉਹਨੂੰ ਵੈਸੇ ਹੀ ਖੂੰਜੇ ਚਲਾ ਦਿੰਦੇ ਨੇ ਜੀ ਜੀ। ਅਤੇ ਇਸ ਦੇ ਨਾਲ ਹੀ ਅੱਜ ਕਿਸਾਨਾਂ ਦੀ ਬੈਠਕ ਵੀ ਹੋਈ ਆ, ਕਿਸਾਨਾਂ ਨੇ ਵੀ ਅਗਲੇ ਫੈਸਲੇ ਲਏ ਨੇ। 4 ਤਰੀਕ ਤੱਕ ਜਿਹੜਾ ਪੰਜਾਬ ਦੇ ਵਿੱਚ ਟ੍ਰੇਨਾਂ ਨੂੰ ਆਉਣ ਦੀ ਮਨਜ਼ੂਰੀ ਆ ਸਿਰਫ ਮਾਲ ਗੱਡੀਆਂ ਨੂੰ, ਕਿਸ ਤਰ੍ਹਾਂ ਵੇਖ ਰਹੇ? ਦੇਖੋ ਇਹ ਕਿਸਾਨਾਂ ਨੇ ਫੈਸਲਾ ਕੀਤਾ, ਦੇਖੋ ਕਿਸਾਨਾਂ ਦਾ ਹਰ ਫੈਸਲਾ ਪ੍ਰਵਾਨ ਹੈ ਜੀ। ਹੁਣ ਇਹ ਫੈਸਲਾ ਵੀ ਕਿਸਾਨਾਂ ਨੇ ਪੰਜਾਬ ਦੇ ਹਿੱਤ ਦੇ ਮੱਦੇਨਜ਼ਰ ਕੀਤਾ ਕਿ ਕੋਈ ਗੱਲ ਨਹੀਂ, ਸਾਡਾ ਧਰਨਾ ਚੱਲ ਰਿਹਾ, ਹੁਣ 5 ਨਵੰਬਰ ਤੱਕ ਮਾਲ ਗੱਡੀਆਂ ਆਉਣਗੀਆਂ, ਸਾਡੀ ਖਾਦ ਵੀ ਆਉਣੀ ਹੈ, ਕੋਲਾ ਵੀ ਆਉਣਾ, ਕਿਉਂਕਿ ਕੈਪਟਨ ਅਮਰਿੰਦਰ ਨੇ ਵਿਧਾਨ ਸਭਾ 'ਚ ਵੀ ਕਿਹਾ ਵੀ ਆਪਣੇ ਕੋਲ ਕੋਲਾ ਘਟੀ ਜਾਂਦਾ, ਕਿਤੇ ਕੋਲਾ ਘਟ ਗਿਆ ਤਾਂ ਇਹ ਨਾ ਹੋਵੇ ਕਿ ਆ ਟ੍ਰਿਪ ਕਰ ਜਾਣ ਆਪਣੇ ਬਿਜਲੀ ਦੇ ਪਲਾਂਟ ਜੀ। ਸੋ ਠੀਕ ਹੈ, ਕਿਤੇ ਨਾ ਕਿਤੇ ਕਿਸਾਨਾਂ ਦੇ ਇਸ ਫੈਸਲੇ ਦਾ ਵੀ ਸਵਾਗਤ ਕਰਨਾ ਬਣਦਾ। ਪਰ ਮੈਨੂੰ ਇਹ ਲੱਗਦਾ ਗਗਨ ਕਿ ਕਿਸਾਨ ਜਿਸ ਮਜ਼ਬੂਤੀ ਦੇ ਨਾਲ ਇਸ ਅੰਦੋਲਨ 'ਤੇ ਖੜ੍ਹੇ ਹੋਏ ਨੇ ਜੀ, ਜ਼ਰੂਰ ਕੇਂਦਰ ਸਰਕਾਰ ਝੁਕੂਗੀ ਔਰ ਕਿਸਾਨਾਂ ਦੇ ਇਸ ਅੰਦੋਲਨ ਦਾ ਦਿਲੋਂ ਸਮਰਥਨ ਹੈ। ਕਿਉਂਕਿ ਮੈਂ ਇਹ ਮੰਨਦਾ ਕਿ ਪੰਜਾਬ, ਸਿਰਫ ਪੰਜਾਬ ਦਾ ਮਤਲਬ ਕਿਸਾਨ ਹੈ
पंजाब दा मतलब किसान है, पंजाब दा मतलब कोई पोलिटिकल पार्टी नहीं है। इस करके किसानां दे इस अंदोलन दे विच तुरंत केंद्र सरकार नूं दखल देना चाहिए है और किसानां दी गल नूं हमदर्दी नाल सुनना चाहिए है। पंजाब विधानसभा जिहड़े सोध बिल आए ने उन्हां बारे भी जरूर गंभीरता दे नाल केंद्र नूं विचार करना चाहिए है, तां ही इह मसले निबड़नगे। क्योंकि पंजाब की खेतीबाड़ी का मतलब यह है कि पूरे मुल्क की खेतीबाड़ी की दिशा तय करना, जो कुछ खेतीबाड़ी पंजाब च दिशा तय होंदी है उही पूरे मुल्क की खेतीबाड़ी का प्रबंध वल सानू इशारा करती है। सो मैं किसानों के इस अंदोलन का पुरजोर समर्थन करदा और सानू मैं अज ये भी थोनू दस दिना भी पिछले कई दिनों साडा कौमी मीडिया ज़्यादा गंभीरता दे नाल साडे किसानों के अंदोलन नहीं दिखा रहा सी, पर मैं अज देखिया एक कौमी चैनल ने 20 मिनट डिबेट की है पंजाब के किसानों के मसले से। सो 20 मिनट डिबेट एक कौमी चैनल ने कर ली, उन्हों का बहुत बहुत धन्यवाद। मैं उन्होंने ना तो नहीं लेंदा, लोग कहेंगे मैं उन्होंने मशहूरी करदा, पर हौली हौली कौमी चैनलों भी यह समझ आनी चाहिए है कि पंजाब का किसान एक कौमी मुद्दा है। सो कौमी चैनलों जरूर पंजाब के किसानों का जोड़ा यह अंदोलन है इनू हाईलाइट करना चाहिए ताकि पूरे मुल्क के दूजे किसान भी समझन और किसान संगठित भी हो सकन। और मीडिया का सब तो पहला धर्म निरपक्षता है और जिहड़ा मीडिया निरपक्ष नहीं है इहदा मतलब यह है कि उस मीडिया ने अपना धर्म बदल लिया, तो धर्म बदलन वाले नूं ज़्यादा चंगा नहीं समझा जाता जी, जब तक दूजा धर्म चंगा ना होवे जी। हुण उन्होंने धर्म बदल के निरपक्षता वाला धर्म बदल के की करोगे, निरपक्षता बहुत वड्डा एक धर्म है। सो पंजाब के खास खास मुद्दे सन जिन्हां दे उत्ते चर्चा करनी बहुत जरूरी सी, क्योंकि इन्हां मुद्दियां दे विचों काफ़ी सवेर दीआं सुरखियां सी, चाहे सुखपाल सिंह खहिरा हुणां दा बयान सी जां आम आदमी पार्टी दे वल्लों जिहड़ा प्रदर्शन कीता गया उस ते भी सुरखियां सी। भगवंत मान अज पंजाब दी सियासत दे विच दुबारा जागे, वह भी जरूर सवेर दीआं सुरखियां दे विच रहे ने। सो फिर मुड़ हाज़र होवांगे नवीआं ते अजिहीआं ही ताज़ा अपडेट्स दे नाल, ते तुहानूं इसे तरह जानकारी देंदे रहांगे कि आने वाले दिनों दे विच पंजाब दे विच किसानां दा अंदोलन किधर जांदा ते की नवीआं चीज़ां किसान अंदोलन दे विच ऐड हुंदीआं ने जां निकलदीआं ने। बहुत बहुत धन्यवाद सारे दर्शकों, बहुत बहुत धन्यवाद।